ਉਹ ਟੋਟਲ ਆਪਣੀ 35 ਲੱਖ ਰੁਪਏ ਦੀ ਇਨਵੈਸਟਮੈਂਟ ਸੀ ਤੇ ਤੂੰ 36 ਲੱਖ ਰੁਪਏ ਦਾ ਨੁਕਸਾਨ ਲਿਖਿਆ ਹੈ। ਪੋਸਟ ਜਿਹੜਾ ਮੈਂ 35 ਲੱਖ ਰੁਪਏ ਗ੍ਰਾਹੀ ਕਰਨ ਜਾਂਦਾ ਸੀ ਨਾ, ਉਹਦੇ ਚ ਉਹ ਖਰਚਾ ਲੱਖ ਰੁਪਇਆ ਆਇਆ ਜੀ। ਉਹ ਲੱਖ ਰੁਪਇਆ ਆਪਣੀ ਜੇਬ ਚ ਦਿੱਤਾ ਵਾ ਤੇ ਤੁਹਾਡੇ ਕੋਲ ਲੱਖੋਂ ਵੀ ਲੈਣਾ ਮੈਂ 35 ਲੱਖ ਦਾ ਆਪਣਾ ਮਾਰ ਕੇ ਲੱਖੋਂ ਵੀ ਮੈਨੂੰ ਮੋੜ ਲਈ। ਤੁਹਾਨੂੰ ਨੁਕਸਾਨ ਪਿਆ 36 ਲੱਖ ਰੁਪਇਆ।